ਪਉੜੀ ਤੀਜਿ ਨੋਖ ਜਨਮ ਦੀ ਉਤਮਤਾ ਚੌ ਰਾਸੀ ਹਿਲਕ ਜੋਨ ਵਿੱਚ ਉਤਮ ਜਨਮ ਸੁਮਾਨਸ ਦੇਹੀ ਅੱਖੀ ਵੇਖਣ ਕਰਨ ਸੁਣ ਮੁਖ ਸੁਭ ਬੋਲਣ ਬਚਨ ਸਨੇਹੀ ਹੱਥੀ ਕਾਰ ਕਮਾਵਣੀ ਪਹਿਰੀ ਚਲ ਸਤ ਸੰਗ ਮਲੇਹੀ ਕਿਰਤ ਵਿਰਤ ਕਰ ਧਰਮ ਦੇ ਖਾਟ ਖਵਾ ਲੈਣ ਕਾਰ ਕਰੇਹੀ ਗੁਰਮਖ ਜਨਮ ਸਕਾਰਤਾ ਗੁਰ ਬਾਣੀ ਪੜ ਸਮਝ ਸੁਨੇਹੀ ਗੁਰ ਭਾਈ ਸੰਤੁਸ਼ਟ ਕਰ ਯਰਨਾ ਮੇਤਲੈ ਮੁਖ ਪਿਵੀਹੀ ਪੈਰੀ ਪੰਮ ਨਾ ਛੋੜੀਐ ਕਲੀ ਕਾਲ ਰਹਿ ਰਾਸ ਕਰੀਹੀ ਆਖ ਤਰੇ ਗੁਰ ਸਿਖਾ ਤਰੇਹੀ